Channel Y. Channel Y. A South Asian Canadian channel. The biggest South Asian media group. Y Media. Y Media. Y Media has newspaper, midweek, radio, South Asian Pulse. Hi, I'm Amitabh Bachchan and you're listening to South Asian Pulse. Hi, this is Amir Khan and you're listening to South Asian Pulse. Television. You are watching Channel Y. Channel Y. A South Asian Canadian channel. Online, SouthAsianDaily.com. The biggest South Asian media group, Y Media. मैं डॉक्टर बजाज तुहाडे लई लेके आ रहा हाँ योर हेल्थ। मैं वादा करता हूँ कि योर हेल्थ शो में मैं सच कहूंगा और सच के सिवा कुछ नहीं कहूंगा। मैं बलबीर सोई रजिस्टर्ड डेंटल हाइजेनिस्ट योर हेल्थ शो विच डॉक्टर बजाज दा साथ दिया। सच जो आपकी सेहत को बरकरार रखे। मैं गगन रजिस्टर्ड नर्स, अमन रजिस्टर्ड डाइटिशियन, रचना रजिस्टर्ड नर्स, योर हेल्थ टीवी शो दे विच तुहाड़ियां सेहत अते खुराक संबंधी गलतफहमियां नूं दूर करांगे। डोंट मिस योर हेल्थ ओनली ऑन चैनल वाई। हाँ जी, वेलकम बैक टू योर हेल्थ टीवी शो। थानू जिवें कि पता हैगा कि अज असी इंसुलिन दे उपर डिस्कशन कर रहे हैगे डॉक्टर हरप्रीत बजाज दे नाल। एंड डॉक्टर बजाज ने मेरे तो क्वेश्चन पूछा सीगा कि इन टर्म्स ऑफ कि इंसुलिन स्टोरेज या इंजैक्शन टेक्निक दे बारे विच, उस दे बारे विच मैं तुहाडे नाल इनफॉर्मेशन शेयर करना चाहांगी। इन टर्म्स ऑफ इंसुलिन स्टोरेज, मतलब कि जदों तुसी जाने हो अपने फार्मासिस्ट तो इंसुलिन लैण, मैं तुहानू दसना चाहांगी मेक श्योर करो कि तुसी इंसुलिन आइस पैक दे विच लैके आवो घर। तो इंसुलिन नूं आपां मतलब कि बहुत इंपॉर्टेंट हैगा कि कार दे विच नहीं रख के भुलना हैगा वा, क्योंकि कार दे विच टैंपरेचर टू हॉट ते टू कोल्ड हो सकता हैगा वा। फिर जदों घर विच लिया के जिहड़ी इंसुलिन इस्तेमाल करनी हैगी आ उसनूं आपां रूम टैंपरेचर ते रख सकते हैगे आ। तो रूम टैंपरेचर का मतलब कि बिलो 30 डिग्रीज। अगर 30 डिग्रीज तो टैंपरेचर उपर जाता, एक्सट्रीम टैंपरेचर हुंदा हैगा, तो जेड़े इंसुलिन हैगी वो खराब हो जाएगी। सो एंड ऑलसो कि जेड़ी आपां इस्तेमाल करनी है उसनू बाहर रूम टैंपरेचर ते रखना हैगा वा, जेड़ी एक्स्ट्रा वा वो आपां फ्रिज दे विच रखनी हैगी आ, फ्रीजर विच नहीं रखनी हैगी। मतलब कि जेड़ा ब्लो वाला सैक्शन हुंदा आपां उहदे विच फ्रिज दे विच रखनी हैगी आ। तो उहदे विच जिवें वैजिटेबल सैक्शन बनिया हुंदा तुसीं उहदे विच इसनू रख सकते हैगे हो। तो यह जिहड़ी इंसुलिन फ्रिज दे विच रखी हुई आ उह गुड टिल हैगी आ एक्सपायरी डेट तक, वो एक्सपायरी डेट तक सही रहेगी। जिहड़ी इंसुलिन तुसीं बाहर रखी आ जिसनू इस्तेमाल कर रहे हैगे हो, तो मोस्टली इंसुलिन 30 डेज दे वास्ते सही रहिंदी आ। पर्टिकुलर इंसुलिन हैगियां ने जिहड़ियां कि 1.5 महीने तक रूम टैंपरेचर ते सही रहिंदियां ने। इस दे बारे विच तुसीं होर जानकारी अपने फार्मासिस्ट तों लै सकदे हैगे हो। मतलब कि जिहड़ी इंसुलिन हैगी आ एक हॉर्मोन हैगा, टैंपरेचर मतलब कि सेंसिटिव हैगा वा, इस दी प्रॉपर स्टोरेज करना बहुत ज़्यादा इंपॉर्टेंट हैगा। अगर तुसी इसनू स्टोर सही तरीके ना स्टोर नहीं करते हैगे तो यह डीनेचर्ड हो जाएगा, तो मतलब कि ये इफेक्टिव नहीं रहेगा। तो दूसरी गल हैगी है कि मतलब कि इंसुलिन द टैंपरेचर 2 डिग्री तो नीचे नहीं जाना चाहिए। अगर इंसुलिन फ्रीज हो गई है यदा मतलब जी इंसुलिन हैगी है ख़राब हो गई हैगी है। तो दूसरी गल जदों आप ट्रैवल कर रहे हैं इंडिया जा रहे हैं, तो मतलब कि इंसुलिन नू प्रॉपर आप पैक करके लैके जाना वा। फर्स्ट ऑफ ऑल कि आप लगेज दे विच इंसुलिन नहीं रखनी हैगी, आप हाथ दे विच लैके जानी आ। जिहड़ी इंसुलिन इस्तेमाल कर रहे हैं उन्हूं तुसीं वैसे रूम टैंपरेचर दे विच अपने पर्स दे विच पा सकते हैगे हो। जिहड़ी एक्स्ट्रा इंसुलिन लैके जानी हैगी आ उसनू मतलब कि कूलर बैग दे विच तुसीं आइस पैक रख के, थोड़ा मतलब कि कॉटन का कपड़ा रख के अपने इंसुलिन नू आइस पैक दे विच लेके जाना हैगा वा। अगर तुसीं जदों प्लेन बोर्ड करते हैगे तो तुसीं एयर होस्टेस नू अपने इंसुलिन दे सकते हैगे हो फ्रिज दे विच रखण वास्ते, बट अगेन फ्रीज नहीं करनी हैगी आपां जिहड़ी इंसुलिन लैके जानी आ। ते दूसरी गल, तुसीं अपने डॉक्टर तो ट्रैवल लैटर लै सकते हैगे हो, जिहड़े कि तुसीं इमीग्रेशन नू दिखा सकते हो कि तुसीं इंसुलिन लै रहे हो, तुहानू नीडल्स ते स्ट्रिप्स ते मीटर जिहड़ा हैगा वा उह तुसीं अपने नाल लैके जा रहे हैगे हो, ते फिर उह तुहानू परेशान नहीं करनगे।
तो इसका मतलब कि हो गया इंसुलिन स्टोरेज. सो अगेन जिहड़ी इंसुलिन इस्तेमाल करनी हैगी आ उसनू आपां बाहर रूम टैंपरेचर ते रखना हैगा बिलो 30 degrees, ते जिहड़ी अपनी एक्स्ट्रा इंसुलिन हैगी आ उह फ्रिज दे विच बिटवीन 2 and 8 degrees आपां जिहड़ी इंसुलिन हैगी आ उह रखनी हैगी आ. ते दूसरी गल अपनी आंदी है इंसुलिन साइट दी, मतलब कि इंसुलिन दा टीका जिहड़ा आपां लगाना किते हैगा वा. ते जिहड़ी असीं फर्स्ट प्रेफरेंस दिंदे हैगे ओह एबडोमिनल एरिया नूं दिंदे हैगे आ, बिकॉज कि उत्थे जिहड़ी इंसुलिन दी अब्जॉर्प्शन हैगी ओह कंसिस्टेंट हुंदी हैगी आ. ते जिहड़ा लैग्स ते आर्म्स ते मतलब कि साइडां ते लगाना हुंदा वा फैटी एरिया दे विच, बट आर्म्स ते लगाना मुश्किल हुंदा हैगा. इस करके असीं आर्म्स ते इंजैक्शन लगाना इन्ना इनकरेज नहीं करदे हैगे. ते जिहड़ी लैग्स ते लगाना हैगा ओह मतलब कि पट्टां दे लगाना हैगा, पर पट्टां दीआं साइडां ते, ना कि इनर थाइज़ दे विच लगाना. जिहड़ी तुहाडी थाइज़ ने उहनां दे आउटर पार्ट दे विच लगाना हैगा, कि जिवें कि तुहानूं असीं पिक्चर्स दे विच दिखाया हैगा वा. ते दूसरी इंपॉर्टेंट गल हैगी है रोटेशन. रोटेशन का मतलब कि इंसुलिन का इंजैक्शन एक जगह पर आप बार बार नहीं लगाना. इंसुलिन एक ग्रोथ हॉर्मोन हैगा, इंसुलिन एक जगह पर लगाने के नाल उत्थे फैटी लंप्स बन जाते हैं, मतलब कि इवें पंजाबी दे विच कहीए गिल्टियां बढ़ जांदियां ने. जदों आपां इंसुलिन इन्हां गिल्टियां दे विच लगांदे हैगे तां इंसुलिन चंगी तरह अबजॉर्ब नहीं हुंदी, ते जिहड़ी थोड़ी ब्लड शुगर हैगी उह फ्लक्चुएट करेगी. सो इस करके इंपॉर्टेंट हैगा कि जिहड़ा इंजैक्शन हैगा वह डिफरेंट डिफरेंट जगह के उत्ते लगाया जाए. अगर आप एबडोमिन की गल करिए कि एबडोमिन दे विच आप इंसुलिन कित्थे कित्थे दे सकते हैं, मतलब थोड़ी बखियां तो लैके थोड़ी हिप बोन तक तो लैके, मतलब कि पेट एक सॉरी कमीज की एक सीन तो लैके दूजी सीन तक, मतलब कि पूरे पेट से. ते सिर्फ आप एक गल का ख्याल रखना कि बैली बटन तो दो उंगलां आप दूर रहना, बट एवें नहीं हैगा कि बस दो उंगलां दूर रहने का मतलब कि फिर आप धुनी के आले दुआले ही घूमी जाना हैगा वा. मतलब कि आप पूरे पेट नू इस्तेमाल करना हैगा, मतलब कि अपने बैली बटन की उपली जगह, बैली बटन की निचली जगह, तो साइडां ते, मतलब कि पूरे अपने अपने एबडोमिन नू यूज़ करना हैगा वा. तो मैं एक मतलब कि रैकमेंड करती हैगी यूजली पेशेंट नू कि मतलब कि चक्कर कटना हैगा, मतलब कि 1, 2, 3, 4, 5, मतलब कि पूरे पेट से आप चक्कर कटना हैगा, फिर उस तो छोटा सर्कल बना लो, फिर उस तो छोटा, फिर उस तो छोटा, मतलब कि एक जगह पर तुहानू सेम जगह पर आने लई तुहानू एटलीस्ट एक मंथ लगे. इस जिहड़ी रोटेशन हैगी आ ओह बहुत ज़्यादा इंपोर्टेंट हैगी आ. सो अगर रोटेट आपां नहीं करदे इंजैक्शन एक जगह पर बार बार दिने हैगे आ, तां फिर वो गिल्टियां वधदियां ने, बढ़ जांदियां ने, ते फिर उस नाल इंसुलिन चंगी तरह अबजॉर्ब नहीं हुंदी, ते वो इंसुलिन दा उना असर नहीं हुंदा हैगा वा. अगर तुहानू कोई डाउट हैगा वा कि गिल्टियां लग रही ने, प्लीज़ तुसीं अपने एजुकेटर नू, अपने डॉक्टर नू उस नू जरूर चैक करवा लो. अगर गिल्टियां हैगियां ने उत्थे इंजैक्शन नू नहीं देवो. सो ये तो गल हो गई इंसुलिन रोटेशन की. तो टेक्नीक के बारे मैं तुहानू कुछ टिप्स देना चाहाँगी कि जिहड़ी आपां नीडल इस्तेमाल करनी हैगी 4 mm दी नीडल नू इस्तेमाल करो. तो हमेशा इंजैक्शन मतलब कि अपना डोज डायल करन तो पहला अपनी जिहड़ी नीडल हैगी उसनू प्राइम करो, मतलब कि उस दे विच 2 units कढ देवो, ताकि थोड़े पेन चो जां थोड़ी नीडल चो हवा बाहर निकल जाए, ते तुहानू पता चल जाए भी थोड़े पेन दे विचों इंसुलिन जिहड़ी आ उह बाहर आ रही हैगी आ. इस कारण दे नाल अपना एक चैक हो जाता हैगा वा. ये मतलब कि तुसी हर वारी यही प्रैक्टिस करना कि 2 उपर करके वो यूनिटा बाहर कढ के देखो कि इंसुलिन बाहर निकल रही हैगी है कि नहीं. सो इस तो बाद फिर तुसी जिहड़ा अपना डोज हैगा वह डायल करना हैगा वा. तो जिहड़ी यह इंजैक्शन लगाना 4 mm दी नीडल दे नाल आपां 90 degree दे एंगल ते सीधा लगाना हैगा वा. फिर तुसीं उस प्लंजर नू प्रेस करना हैगा, जदों इंसुलिन पूरी अंदर चली जावे फिर तुसीं एकदम इंजैक्शन नू बाहर नहीं कढ़ना हैगा. 10 seconds रुक के, मतलब कि 10 गिण लवो जदों प्लंजर प्रेस करन तो बाद 10 seconds रुक के फिर इस नू बाहर कढ़ना हैगा वा. ते एक मैं होर टिप शेयर करना चाहाँगी कि जिहड़ी थम हैगा वा उहनू जदी नहीं आपां चकना हैगा, जदों बाहर आ गए फिर आपां थम लिफ्ट करना हैगा वा. ते ऑलसो मैं दसना चाहाँगी कि इन टर्म्स ऑफ नीडल्स ट्राई करो कि एक नीडल नू एक वारी ही इस्तेमाल करो.
ਤੇ ਨੀਡਲ ਨੂੰ ਪੈਨ ਦੇ ਉੱਪਰ ਲਗਾ ਕੇ ਨਹੀਂ ਰੱਖੋ ਕਿਉਂਕਿ ਇਨਸੂਲਿਨ ਜਿਹੜੀ ਹੈਗੀ ਆ ਕਿ ਪੈਨ ਦੇ ਵਿੱਚੋਂ ਉੱਡਦੀ ਰਹਿੰਦੀ ਹੈਗੀ ਆ ਅਤੇ ਜਿਹੜੀ ਕਿ ਉਹ ਇਨਸੂਲਿਨ ਦੀ ਨੇਚਰ ਨੂੰ ਉਹ ਖਰਾਬ ਕਰਦੀ ਹੈਗੀ ਆ ਤਾਂ ਨੀਡਲ ਨੂੰ ਆਪਾਂ ਪੈਨ 'ਤੇ ਲਗਾ ਕੇ ਨਹੀਂ ਰੱਖਣਾ ਹੈਗਾ ਅਗਰ ਤੁਸੀਂ ਨੀਡਲ ਨੂੰ ਦੂਸਰੀ ਵਾਰ ਇਸਤੇਮਾਲ ਕਰਨਾ ਚਾਹੁੰਦੇ ਹੈਗੇ ਹੋ ਰੈਕਮੈਂਡ ਨਹੀਂ ਕਰਾਂਗੀ ਬਟ ਕਈ ਲੋਕਾਂ ਨੂੰ ਨੀਡਲ ਅਫੋਰਡ ਕਰਨ 'ਚ ਡਿਫੀਕਲਟੀ ਆਉਂਦੀ ਹੈਗੀ ਆ ਅਤੇ ਉਹ ਇੱਕ ਨੀਡਲ ਨੂੰ ਦੂਸਰੀ ਵਾਰ ਇਸਤੇਮਾਲ ਕਰਦੇ ਹੈਗੇ ਨੇ ਉਹਨਾਂ ਨੂੰ ਮੇਰੀ ਇੱਕ ਰਿਕੁਐਸਟ ਹੈਗੀ ਆ ਕਿ ਨੀਡਲ ਨੂੰ ਪੈਨ 'ਤੇ ਨਹੀਂ ਲਗਾਵੋ ਅਤੇ ਜਿਹੜੀ ਨੀਡਲ ਹੈਗੀ ਆ ਉਸਨੂੰ ਉਤਾਰ ਕੇ ਰੱਖ ਦੇਵੋ ਡਾਕਟਰ ਬਜਾਜ ਤੁਸੀਂ ਕੋਈ ਟਿਪ ਸ਼ੇਅਰ ਕਰਨਾ ਚਾਹੋਗੇ ਨਹੀਂ ਪਰਫੈਕਟ ਹੈ ਜੀ ਗਗਨ ਜੀ ਤੁਸੀਂ ਰੋਜ਼ ਸਮਝਾਉਂਦੇ ਹੈਗੇ ਆਪਣੇ ਪੇਸ਼ੈਂਟਸ ਨੂੰ ਅਤੇ ਬਹੁਤ ਵਧੀਆ ਸਮਝਾਇਆ ਹੈਗਾ ਕਿ ਬਈ ਜਿਨ੍ਹਾਂ ਨੂੰ ਇਨਸੂਲਿਨ ਲੱਗਦਾ ਹੈਗਾ ਉਹਨਾਂ ਨੂੰ ਇੱਕ ਤਾਂ ਸਟੋਰ ਕਿਵੇਂ ਕਰਨਾ ਜਾਂ ਫਿਰ ਅੱਜ ਕੱਲ੍ਹ ਜਿਵੇਂ ਹੁਣ ਦਸੰਬਰ ਜਨਵਰੀ ਆ ਰਹੀ ਹੈਗੀ ਹੈ ਕਾਫੀ ਲੋਕ ਟਰੈਵਲ ਵੀ ਕਰਦੇ ਹੈਗੇ ਨੇ ਕਿਵੇਂ ਟਰੈਵਲ ਪੈਕ ਬਣਾ ਕੇ ਜਾਂ ਕੂਲਰ ਬੈਗ ਬਣਾ ਕੇ ਲੈ ਕੇ ਜਾਣਾ ਹੈਗਾ ਜੇ ਆਪਾਂ ਇਨਸੂਲਿਨ ਲਿਜਾ ਰਹੇ ਹੈਗੇ ਹਾਂ ਅਤੇ ਫਿਰ ਤੀਸਰੀ ਗੱਲ ਜਿਹੜੀ ਹੈਗੀ ਆ ਉਹ ਇਨਸੂਲਿਨ ਲਗਾਉਣਾ ਕਿਵੇਂ ਹੈਗਾ ਸੋ ਬਹੁਤ ਬਖੂਬੀ ਅਤੇ ਆਲਸੋ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਆਪਣੇ 60 ਸੀਨੀਅਰਸ ਹੈਗੇ ਨੇ 65 ਤੋਂ ਉਮਰ ਤੋਂ ਵੱਡੇ ਹੈਗੇ ਨੇ ਉਹਨਾਂ ਲਈ ਸਰਿੰਜਸ ਫਾਰ ਸੀਨੀਅਰ ਕਰਕੇ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਉਹ $170 ਉਹਨਾਂ ਨੂੰ ਹਰ ਸਾਲ ਮਿਲਦੇ ਹੈਗੇ ਆ ਨੀਡਲਸ ਬਾਏ ਕਰਨ ਵਾਸਤੇ ਸੋ ਪਲੀਜ਼ ਮੇਕ ਸ਼ੋਰ ਕਰੋ ਕਿ ਇਸ ਦਾ ਫੋਰਮ ਤੁਸੀਂ ਆਪਣੇ ਫਾਰਮਾਸਿਸਟ ਤੋਂ ਲੈ ਸਕਦੇ ਹੈਗੇ ਹੋ ਅਤੇ ਆਲਸੋ ਇੰਪੋਰਟੈਂਟ ਹੈਗਾ ਕਿ ਜਿਹੜੀ ਨੀਡਲਸ ਹੈਗੀਆਂ ਨੇ ਤੁਸੀਂ ਗਾਰਬੇਜ ਨਹੀਂ ਸੁੱਟਣੀਆਂ ਪਲੀਜ਼ ਉਹ ਜਿਹੜੀਆਂ ਨੀਡਲਸ ਨੇ ਤੁਸੀਂ ਸ਼ਾਰਪ ਕੰਟੇਨਰ ਦੇ ਵਿੱਚ ਸੁੱਟਣੀਆਂ ਨੇ ਜਦੋਂ ਉਹ ਸ਼ਾਰਪ ਕੰਟੇਨਰ ਭਰ ਜਾਵੇ ਤੁਸੀਂ ਉਸਨੂੰ ਵਾਪਸ ਆਪਣੇ ਫਾਰਮਾਸਿਸਟ ਕੋਲ ਲੈ ਕੇ ਜਾ ਸਕਦੇ ਹੈਗੇ ਹੋ ਅਤੇ ਉਹ ਫਿਰ ਤੁਹਾਨੂੰ ਐਮਟੀ ਕਰਕੇ ਇੱਕ ਨਵਾਂ ਸ਼ਾਰਪ ਕੰਟੇਨਰ ਦੇ ਦੇਣਗੇ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਗਾਰਬੇਜ ਸੁੱਟ ਦਿੰਦੇ ਹੈਗੇ ਹਾਂ ਸੋ ਮਤਲਬ ਕਿ ਇਨਸੂਲਿਨ ਜਦੋਂ ਆਪਾਂ ਲੈਂਦੇ ਹੈਗੇ ਇਹ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਹੈਗਾ ਕਿ ਸਟੋਰ ਕਿਵੇਂ ਕਰਨਾ ਅਗਰ ਇਨਸੂਲਿਨ ਪ੍ਰੋਪਰਲੀ ਸਟੋਰ ਨਹੀਂ ਕੀਤੀ ਫਿਰ ਉਹ ਇਫੈਕਟ ਨਹੀਂ ਕਰੇਗੀ ਸੈਕਿੰਡਲੀ ਆਪਾਂ ਇੰਜੈਕਸ਼ਨ ਦੇ ਕਿੱਥੇ ਰਹੇ ਹਾਂ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਅਤੇ ਫਿਰ ਆਪਾਂ ਇੰਜੈਕਸ਼ਨ ਨੂੰ ਮਤਲਬ ਕਿ ਉਹਦੀ ਟੈਕਨੀਕ ਕੀ ਆ ਅਗਰ ਟੈਕਨੀਕ ਗਲਤ ਹੈਗੀ ਆ ਕਈ ਵਾਰ ਆਪਾਂ ਨੂੰ ਕੰਪਲੇਨ ਕਰਦੇ ਹਾਂ ਕਿ ਇਨਸੂਲਿਨ ਬਾਹਰ ਆ ਜਾਂਦੀ ਹੈਗੀ ਆ ਅਤੇ ਮਤਲਬ ਉਹ ਇਸ ਤਰ੍ਹਾਂ ਕਈ ਵਾਰ ਬਾਹਰ ਆਉਂਦੀ ਆ ਕਿਉਂਕਿ ਆਪਾਂ ਜਾਂ ਤਾਂ ਸਿੱਧਾ ਨਹੀਂ ਲਗਾਇਆ ਹੈਗਾ ਜਾਂ ਇੱਕਦਮ ਇੰਜੈਕਸ਼ਨ ਨੂੰ ਬਾਹਰ ਕਰ ਲਿਆ ਹੈਗਾ ਵਾ ਇਹਨਾਂ ਚੀਜ਼ਾਂ ਦੇ ਬਾਰੇ ਸਿੱਖਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਆਪਣੇ ਫਾਰਮਾਸਿਸਟ ਤੋਂ ਜਾਂ ਆਪਣੇ ਡਾਇਬੀਟੀਜ਼ ਐਜੂਕੇਟਰ ਤੋਂ ਤੁਸੀਂ ਇਸ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੈਗੇ ਹੋ ਡਾਕਟਰ ਬਜਾਜ ਸ਼ੋਅ ਨੂੰ ਅੱਗੇ ਵਧਾਉਂਦੇ ਹੋਏ ਮੈਂ ਤੁਹਾਡੇ ਤੋਂ ਪੁੱਛਣਾ ਇੱਕ ਹੋਰ ਮਿਥ ਦੇ ਬਾਰੇ ਪੁੱਛਣਾ ਚਾਹਾਂਗੀ ਕਿ ਲੋਕ ਪੁੱਛਦੇ ਹੈਗੇ ਆ ਸਾਈਡ ਇਫੈਕਟ ਕਿ ਮਤਲਬ ਕਿ ਇਨਸੂਲਿਨ ਦਾ ਤੁਹਾਡੇ ਔਰਗਨਸ ਦੇ ਉੱਤੇ ਕੀ ਅਸਰ ਹੈਗਾ ਵਾ ਜੀ ਸੋ ਡਾਇਬੀਟੀਜ਼ ਜਿਹੜੀ ਹੈਗੀ ਆ ਆਪਾਂ ਟ੍ਰੀਟ ਕਿਉਂ ਕਰਦੇ ਹੈਗੇ ਹਾਂ ਇਹ ਸੋਚਣਾ ਜ਼ਰੂਰੀ ਹੈ ਇਹ ਪੁੱਛਣਾ ਜ਼ਰੂਰੀ ਹੈਗਾ ਇਹ ਆਪਾਂ ਨੂੰ ਸਮਝਣਾ ਜ਼ਰੂਰੀ ਹੈਗਾ ਜਿਨ੍ਹਾਂ ਨੂੰ ਡਾਇਬੀਟੀਜ਼ ਹੈਗੀ ਆ ਵੀ ਸ਼ੂਗਰ ਦਾ ਜਿਹੜਾ ਅਸਰ ਹੁੰਦਾ ਸਾਰੇ ਬੋਡੀ ਔਰਗਨ 'ਤੇ ਹੁੰਦਾ ਹੈਗਾ ਕਿਡਨੀ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਾਰਟ ਤੋਂ ਲੈ ਕੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹੈਗੇ ਹਾਂ ਕੀ ਨੁਕਸਾਨ ਹੁੰਦੇ ਨੇ ਇਹਦੇ ਇਨਸੂਲਿਨ ਜਿਹੜੀ ਹੈਗੀ ਆ ਨੈਚੁਰਲ ਹੈਗੀ ਆ ਆਪਣੀ ਬੋਡੀ 'ਚ ਬਣਦੀ ਹੈ ਅਤੇ ਸ਼ੂਗਰ ਕੰਟਰੋਲ ਰਹਿੰਦੀ ਹੈ ਜੇ ਨਹੀਂ ਬਣਦੀ ਹੈ ਤਾਂ ਆਪਾਂ ਲਗਾ ਦੇਵਾਂਗੇ ਅਤੇ ਉਹਦੇ ਨਾਲ ਕੋਈ ਕਿਡਨੀ ਨੂੰ ਜਾਂ ਹਾਰਟ ਨੂੰ ਨੁਕਸਾਨ ਨਹੀਂ ਹੋ ਸਕਦਾ ਬਲਕਿ ਫਾਇਦਾ ਹੋ ਸਕਦਾ ਹੈ ਕਿਉਂਕਿ ਸ਼ੂਗਰ ਜੇ ਕੰਟਰੋਲ ਜ਼ਿਆਦਾ ਰਹੇਗੀ ਤਾਂ ਸ਼ੂਗਰ ਫਿਰ ਨੁਕਸਾਨ ਨਹੀਂ ਕਰੇਗੀ ਜਦੋਂ ਆਪਾਂ ਸਾਈਡ ਇਫੈਕਟਸ ਦੀ ਗੱਲ ਕਰਦੇ ਹੈਗੇ ਹਾਂ ਅਤੇ ਇਨਸੂਲਿਨ ਜਦੋਂ ਬਣੀ ਸੀਗੀ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ 100 ਸਾਲ ਹੋਣ ਵਾਲੇ ਨੇ ਇਸ ਦੀ ਡਿਸਕਵਰੀ ਨੂੰ ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਬਣਾਈ ਸੀਗੀ ਕਾਫੀ ਉਹਦੇ ਵਿੱਚ ਟੈਕਨੋਲੋਜੀ ਜਾਂ ਐਡਵਾਂਸਮੈਂਟਸ ਹੋਈਆਂ ਨੇ ਜਾਂ ਫਿਰ ਹੋਰ ਜ਼ਿਆਦਾ ਵਧੀਆ ਇਨਸੂਲਿਨ ਬਣੇ ਨੇ ਪਹਿਲਾਂ ਇਹ ਇਨਸੂਲਿਨ ਜਦੋਂ 1950-1960 ਤੱਕ ਆਉਂਦੇ ਹੁੰਦੇ ਸੀਗੇ ਅਤੇ ਇਹ ਆਪਾਂ ਪਸ਼ੂਆਂ ਤੋਂ ਲੈਂਦੇ ਹੁੰਦੇ ਸੀਗੇ ਐਨੀਮਲਸ ਤੋਂ ਕੱਢਦੇ ਹੁੰਦੇ ਸੀਗੇ ਇਨਸੂਲਿਨ ਅਤੇ ਉਹਨੂੰ ਪਿਓਰੀਫਾਈ ਕਰਕੇ ਫਿਰ ਲਗਾਉਂਦੇ ਹੁੰਦੇ ਸੀਗੇ ਉਦੋਂ ਅਸੀਂ ਬੀਫ ਇਨਸੂਲਿਨ ਜਾਂ ਪੋਰਕ ਇਨਸੂਲਿਨ ਕਹਿੰਦੇ ਹੁੰਦੇ ਸੀਗੇ ਕਿ ਬਈ ਜਾਂ ਤਾਂ ਗਾਂ ਤੋਂ ਆਉਂਦਾ ਜਾਂ ਫਿਰ ਸੂਅਰ ਤੋਂ ਆਉਂਦਾ ਹੈਗਾ ਅਤੇ ਉਹ ਫਿਰ ਲਗਾਉਂਦੇ ਹੁੰਦੇ ਸੀਗੇ ਉਦੋਂ ਹੁਣ ਐਵੇਂ ਦਾ ਕੋਈ ਇਨਸੂਲਿਨ ਨਹੀਂ ਆਉਂਦਾ ਹੈਗਾ ਜੋ ਬੀਫ ਤੋਂ ਆਉਂਦਾ ਜਾਂ ਪੋਰਕ ਤੋਂ ਆਉਂਦਾ ਹੈਗਾ ਹੁਣ ਜਿਹੜੇ ਸਾਰੇ ਇਨਸੂਲਿਨ ਹੈਗੇ ਨੇ ਉਹ ਫੈਕਟਰੀ ਵਿੱਚ ਬਣਦੇ ਨੇ ਕਿਉਂ ਕਿਉਂਕਿ ਅਸੀਂ ਇਨਸੂਲਿਨ ਦੀ ਜਿਹੜੀ ਸਟਰਕਚਰ ਹੈਗੀ ਹੈ ਅਮੀਨੋ ਐਸਿਡ ਹੈਗੇ ਨੇ ਜਿਹੜੀ ਹਿਊਮਨ ਇਨਸੂਲਿਨ ਦੀ ਸਟਰਕਚਰ ਹੈਗੀ ਆ ਆਪਣੇ ਇਨਸੂਲਿਨ ਦੀ ਮਨੁੱਖ ਦੇ ਇਨਸੂਲਿਨ ਦੀ ਜਿਹੜੀ ਸਟਰਕਚਰ ਹੈਗੀ ਆ ਉਹ ਅਸੀਂ ਜਾਣ ਲਈ ਹੈਗੀ ਆ ਅਤੇ ਉਹ ਅਸੀਂ ਆਰਾਮ ਨਾਲ ਫੈਕਟਰੀ ਵਿੱਚ ਬਣਾ ਸਕਦੇ ਹੈਗੇ ਹਾਂ ਕਾਫੀ ਟਾਈਮ ਲੱਗਦਾ ਉਹਦੇ ਵਿੱਚ ਬਣਾਉਣ ਦੇ ਵਿੱਚ ਕਾਫੀ ਇਨਵੋਲਵਮੈਂਟ ਹੈਗੀ ਆ ਪਰ ਹੁਣ ਕਾਫੀ ਸਾਲਾਂ ਤੋਂ ਅਸੀਂ ਮੇ ਬੀ 30-40 ਸਾਲਾਂ ਤੋਂ ਇਹ ਇਨਸੂਲਿਨ ਫੈਕਟਰੀਆਂ ਵਿੱਚ ਬਣ ਰਹੇ ਹੈਗੇ ਨੇ ਅਤੇ ਬਲਕਿ ਫੈਕਟਰੀਆਂ ਵਿੱਚ ਜਿਹੜੇ ਬਣ ਰਹੇ ਹੈਗੇ ਨੇ ਉਹਨਾਂ ਦੇ ਇਨਸੂਲਿਨ ਵੀ ਕਾਫੀ ਬਿਹਤਰ ਹੋਏ ਨੇ ਓਵਰ ਦਾ ਪਾਸਟ 30-40 ਈਅਰਸ ਜੇ ਆਪਾਂ ਗੱਲ ਕਰੀਏ ਇਨਸੂਲਿਨ ਜਦੋਂ ਆਪਾਂ ਪਹਿਲਾਂ ਲਗਾਉਂਦੇ ਹੁੰਦੇ ਸੀਗੇ ਹਿਊਮਨ ਇਨਸੂਲਿਨ ਤਾਂ 4-5 ਘੰਟੇ ਹੀ ਕੰਮ ਕਰਦਾ ਹੁੰਦਾ ਸੀਗਾ
ਅੱਜ ਸਾਡੇ ਕੋਲ ਇਨਸੂਲਿਨ ਹੈਗੇ ਨੇ ਜਿਹੜੇ 40 ਘੰਟੇ ਤੱਕ ਕੰਮ ਕਰਦੇ ਨੇ, ਕੁਛ ਇਨਸੂਲਿਨ ਜਿਹੜੇ ਆਪਾਂ ਖਾਣੇ ਦੇ ਨਾਲ ਲਗਾਉਂਦੇ ਹੈਗੇ ਹਾਂ ਉਹ ਸਿਰਫ 4 ਘੰਟੇ ਕੰਮ ਕਰਦੇ ਨੇ, ਤਾਂ ਕਿ ਖਾਣਾ ਜਦੋਂ ਤੱਕ ਹਜ਼ਮ ਨਹੀਂ ਹੁੰਦਾ ਤਾਂ ਤੱਕ ਉਹ ਕੰਮ ਕਰਦੇ ਨੇ, ਅਤੇ ਜਦੋਂ ਖਾਣਾ ਹਜ਼ਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਦਾ ਕੰਮ ਖਤਮ ਹੋ ਜਾਂਦਾ ਹੈਗਾ। ਸੋ ਇਨਸੂਲਿਨ ਜਿਹੜੀ ਟੈਕਨੋਲੋਜੀ ਹੈਗੀ ਆ ਉਹ ਕਾਫ਼ੀ ਬਿਹਤਰ ਹੋਈ ਹੈਗੀ ਹੈ ਓਵਰ ਦਾ ਈਅਰਸ ਜੀ। ਤੋ ਮਤਲਬ ਥੈਂਕ ਯੂ ਡਾਕਟਰ ਬਜਾਜ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ। ਮੈਂ ਪੁੱਛਣਾ ਚਾਹਾਂਗੀ ਇਨਸੂਲਿਨ ਪੰਪ ਗੱਠਾਂ ਬਣ ਜਾਂਦੀਆਂ ਹੈਗੀਆਂ, ਟੈਕਨੋਲੋਜੀ ਜਿਹੜੀ ਹੈਗੀ ਆ ਸੂਈਆਂ ਵਿੱਚ ਵੀ ਆਈ ਹੈਗੀ ਹੈ ਕਿ ਨੀਡਲ ਜਿਹੜੀਆਂ ਆਪਾਂ ਲਗਾਉਂਦੇ ਹੈਗੇ ਹੁਣ ਬਹੁਤ ਛੋਟੀਆਂ ਹੈਗੀਆਂ ਨੇ, 4 millimeter ਦੀ ਹੈਗੀ ਹੈ ਜਿਵੇਂ ਗਗਨ ਨੇ ਦੱਸਿਆ ਹੈਗਾ। ਪਹਿਲਾਂ ਆਪਾਂ ਵੱਡੀਆਂ ਵੱਡੀਆਂ ਸੂਈਆਂ ਲਗਾਉਂਦੇ ਹੁੰਦੇ ਸੀਗੇ, 12 millimeter ਦੀ ਲਗਾਉਂਦੇ ਹੁੰਦੇ ਸੀਗੇ, ਹੁਣ ਖਾਲੀ 4 millimeter ਦੀ ਹੁੰਦੀ ਹੈਗੀ ਹੈ, ਤਾਂ ਪਤਾ ਵੀ ਨਹੀਂ ਲੱਗਦਾ ਹੈਗਾ। ਆਪਾਂ ਸੂਈ ਤੋਂ ਕਈ ਵਾਰੀ ਡਰਦੇ ਹੁੰਦੇ ਹਾਂ ਕਿ ਬਾਂਹ 'ਤੇ ਲੱਗੇਗੀ, ਜਿਵੇਂ ਆਪਾਂ ਫਲੂ ਸ਼ੋਟ ਲਗਾਉਂਦੇ ਹਾਂ ਐਵੇਂ ਲੱਗੇਗੀ, ਉਵੇਂ ਨਹੀਂ ਹੈਗਾ। ਬਹੁਤ ਹੀ ਸੌਖੀ ਜਿਹੀ ਸੂਈ ਹੁੰਦੀ ਹੈਗੀ ਆ, ਜਿਹੜੀ ਆਪਾਂ ਨੂੰ ਨਜ਼ਰ ਵੀ ਨਹੀਂ ਆਉਂਦੀ, ਆਪਣੇ ਜਿਹੜੇ ਵਾਲ ਹੁੰਦੇ ਨੇ ਉਸ ਤੋਂ ਵੀ ਪਤਲੀ ਸੂਈ ਹੁੰਦੀ ਹੈਗੀ ਆ, ਅਤੇ ਜਿਹੜੇ ਲੋਕ ਸ਼ੂਗਰ ਟੈਸਟ ਕਰਦੇ ਨੇ ਉਸ ਤੋਂ ਵੀ ਪਤਲੀ ਸੂਈ, ਉਸ ਤੋਂ ਵੀ ਛੋਟੀ ਸੂਈ, ਉਸ ਤੋਂ ਵੀ ਘੱਟ ਦੁਖਦਾ ਹੈਗਾ। ਜਿਹੜੀਆਂ ਗੱਠਾਂ ਦੀ ਆਪਾਂ ਗੱਲ ਕੀਤੀ ਹੈਗੀ ਆ ਉਹ ਵੀ ਉਹਨਾਂ ਨੂੰ ਹੁੰਦੀ ਹੈਗੀ ਹੈ ਜਦੋਂ 4-4, 5-5 ਇੰਜੈਕਸ਼ਨ ਲਗਾਉਣੇ ਹੁੰਦੇ ਅਤੇ ਬਾਰ ਬਾਰ ਉਸੇ ਜਗ੍ਹਾ 'ਤੇ ਲਗਾਉਣੇ ਪੈਂਦੇ ਹੈਗੇ ਨੇ, ਉਹਨਾਂ ਨੂੰ ਹੁੰਦੀਆਂ ਹੈਗੀਆਂ, ਅਤੇ ਇਹੋ ਜਿਹੇ ਵੀ ਸਾਈਡ ਇਫੈਕਟ ਇਨਸੂਲਿਨ ਦੇ ਨਾਲ ਨਹੀਂ ਹੈਗੇ। ਇਨਸੂਲਿਨ ਜਦੋਂ ਅਸੀਂ ਬਾਹਰੋਂ ਦਿੰਦੇ ਹੈਗੇ ਹਾਂ ਤਾਂ ਉਹਦੇ 2 ਸਾਈਡ ਇਫੈਕਟ ਹੋ ਸਕਦੇ ਨੇ, ਪਰ ਉਹ ਵੀ ਜਿਵੇਂ ਜਿਵੇਂ ਟੈਕਨੋਲੋਜੀ ਵਧੀ ਹੈਗੀ ਹੈ ਅਤੇ ਉਹ ਵੀ ਸਾਈਡ ਇਫੈਕਟ ਘਟੇ ਨੇ। ਇੱਕ ਤਾਂ ਲੋਅ ਸ਼ੂਗਰ ਹੋਣ ਦਾ ਸਾਈਡ ਇਫੈਕਟ ਕਿ ਹਾਈਪੋਗਲਾਈਸੀਮੀਆ ਜਿਹੜਾ ਹੈਗਾ ਕਿ 4 ਤੋਂ ਵੀ ਘੱਟ ਜਾਵੇ ਸ਼ੂਗਰ, 4 ਤੋਂ ਜੇ ਘੱਟ ਜਾਵੇ ਤਾਂ ਆਪਣੇ ਬ੍ਰੇਨ ਕੋਲ ਸ਼ੂਗਰ ਨਹੀਂ ਪਹੁੰਚਦੀ ਹੈਗੀ ਹੈ ਅਤੇ ਫਿਰ ਉਹ ਨੁਕਸਾਨ ਹੋ ਸਕਦਾ ਹੈਗਾ। ਪਰ ਅੱਜ ਕੱਲ੍ਹ ਜਿਹੜੇ ਇਨਸੂਲਿਨ ਹੈਗੇ ਨੇ ਉਹ ਜਾਂ ਤਾਂ ਉਹ ਬਹੁਤ ਹੀ ਸਲੋਅ ਰਿਲੀਜ਼ ਹੈਗੇ ਨੇ ਕਿ ਬਈ ਸ਼ੂਗਰ ਨੂੰ ਮੇਨਟੇਨ ਰੱਖਦੇ ਨੇ, ਲੋਅ ਨਹੀਂ ਹੋਣ ਦਿੰਦੇ, ਜਾਂ ਫਿਰ ਖਾਣੇ ਦੇ ਨਾਲ ਜਿਹੜੇ ਆਪਾਂ ਲਗਾਉਂਦੇ ਹੈਗੇ ਉਹ 4 ਘੰਟੇ 'ਚ ਹੀ ਖਤਮ ਹੋ ਜਾਂਦੇ ਨੇ, ਤਾਂ ਕਿ ਖਾਣਾ ਹਜ਼ਮ ਹੋ ਗਿਆ ਅਤੇ ਉਹ ਵੀ ਖਤਮ ਹੋ ਗਏ, ਅਤੇ ਉਸ ਤੋਂ ਬਾਅਦ ਹਾਈਪੋਗਲਾਈਸੀਮੀਆ ਲੋਅ ਸ਼ੂਗਰ ਹੋਣ ਦਾ ਖਤਰਾ ਜਿਹੜਾ ਹੁੰਦਾ ਉਹ ਘੱਟ ਜਾਂਦਾ। ਦੂਸਰਾ ਜਿਹੜਾ ਸਾਈਡ ਇਫੈਕਟ ਹੈਗਾ, ਐਂਡ 2 ਤੋਂ ਇਲਾਵਾ ਹੋਰ ਕੋਈ ਸਾਈਡ ਇਫੈਕਟ ਨਹੀਂ ਹੈਗੇ ਕਿਉਂਕਿ ਨੈਚੁਰਲ ਹੈਗਾ। ਦੂਸਰਾ ਜਿਹੜਾ ਸਾਈਡ ਇਫੈਕਟ ਹੋ ਸਕਦਾ ਉਹ ਹੁੰਦਾ ਵੇਟ ਗੇਨ। ਕਾਫ਼ੀ ਲੋਕਾਂ ਵਿੱਚ ਦੇਖਿਆ ਜਾਂਦਾ ਕਿ 2-3 ਕਿਲੋ ਵੇਟ ਜਿਹੜਾ ਹੁੰਦਾ ਵੱਧ ਜਾਂਦਾ ਹੁੰਦਾ, ਪਰ ਉਹ ਵੀ ਆਪਣੇ ਖਾਣਿਆਂ 'ਤੇ ਡਿਪੈਂਡ ਕਰਦਾ ਹੈਗਾ ਕਿਉਂਕਿ ਇਨਸੂਲਿਨ ਦੇ ਵਿੱਚ ਕੋਈ ਕੈਲਰੀਜ਼ ਨਹੀਂ ਹੈਗੀਆਂ ਨੇ, ਕੋਈ ਖਾਣਾ ਥੋੜ੍ਹੀ ਹੈਗਾ ਉਹ ਆਪਾਂ ਲਗਾ ਰਹੇ ਹੈਗੇ ਹਾਂ ਜਿਹਦੇ ਨਾਲ ਸਾਡਾ ਵੇਟ ਵੱਧ ਜਾਣਾ ਜਾਂ ਭਾਰ ਵੱਧ ਜਾਣਾ ਹੈਗਾ। ਅਸੀਂ ਜੇ ਆਪਣੇ ਖਾਣੇ ਘਟਾਵਾਂਗੇ, ਐਕਸਰਸਾਈਜ਼ ਕਰਾਂਗੇ, ਇਨਸੂਲਿਨ ਦੇ ਨਾਲ ਵੀ ਮੇਰੇ ਕਈ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਦਾ ਵੇਟ ਸਗੋਂ ਘੱਟਦਾ ਹੈਗਾ ਇਨਸੂਲਿਨ ਲਗਾਉਣ ਦੇ ਬਾਵਜੂਦ, ਜਿਹੜਾ ਹੈਗਾ ਉਹ ਘੱਟ ਸਕਦਾ ਹੈਗਾ। ਮਤਲਬ ਇਹ ਜਿਹੜਾ ਸਾਈਡ ਇਫੈਕਟ ਹੈਗਾ ਵੇਟ ਗੇਨ ਦਾ, 2-3 ਕਿਲੋ ਹੁੰਦਾ ਅਤੇ ਜ਼ਿਆਦਾ ਨਹੀਂ ਹੁੰਦਾ ਅਤੇ ਆਪਣੇ ਖਾਣਿਆਂ 'ਤੇ ਡਿਪੈਂਡ ਕਰਦਾ ਜੀ। ਸੋ ਆਲਸੋ ਮੈਂ ਇੱਥੇ ਸ਼ੇਅਰ ਕਰਨਾ ਚਾਹਾਂਗੀ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਤੁਹਾਨੂੰ ਅੰਡਰਸਟੈਂਡਿੰਗ ਹੋਵੇ ਕਿ ਕਿਹੜੀ ਇਨਸੂਲਿਨ ਕਿਵੇਂ ਕੰਮ ਕਰ ਰਹੀ ਆ। ਜਿਸ ਤਰ੍ਹਾਂ ਡਾਕਟਰ ਬਜਾਜ ਨੇ ਦੱਸਿਆ ਹੈਗਾ ਕਿ 2 ਟਾਈਪ ਦੀ ਇਨਸੂਲਿਨ ਹੁੰਦੀ ਆ, ਇੱਕ ਲੌਂਗ ਐਕਟਿੰਗ ਜਿਹੜੀ ਕਿ 24 ਘੰਟੇ ਤੁਹਾਡੀ ਬੋਡੀ ਦੇ ਬੈਕਗਰਾਊਂਡ ਦੇ ਉੱਤੇ ਤੁਹਾਨੂੰ ਹੈਲਪ ਕਰਦੀ ਆ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ, ਉਹ ਖਾਣੇ ਉੱਪਰ ਨਹੀਂ ਕੰਮ ਕਰਦੀ। ਕਈ ਵਾਰ ਮੇਰੇ ਪੇਸ਼ੈਂਟ ਸੋਚਦੇ ਆ ਕਿ ਉਹ ਨਾਈਟ ਟਾਈਮ ਲਗਾਉਂਦੇ ਆ, ਪਾਰਟੀ 'ਤੇ ਗਏ, ਜ਼ਿਆਦਾ ਖਾਧਾ, ਤਾਂ ਨਾਈਟ ਟਾਈਮ ਵਾਲੀ ਇਨਸੂਲਿਨ ਜਿਹੜੀ ਲੌਂਗ ਐਕਟਿੰਗ ਇਨਸੂਲਿਨ ਆ, ਸਲੋਅ ਰਿਲੀਜ਼ ਇਨਸੂਲਿਨ ਆ, ਉਹਦੇ 'ਤੇ ਜ਼ਿਆਦਾ ਡੋਜ਼ ਲੈ ਲੈਂਦੇ ਨੇ। ਆਪਾਂ ਐਵੇਂ ਨਹੀਂ ਕਰਨਾ, ਅੰਡਰਸਟੈਂਡ ਕਰਨਾ ਵੀ ਕਿਹੜੀ ਇਨਸੂਲਿਨ ਕਿਵੇਂ ਕਰਦੀ ਕੰਮ ਕਰਦੀ ਆ। ਇੱਕ ਇਨਸੂਲਿਨ ਜਿਹੜੀ ਲੌਂਗ ਐਕਟਿੰਗ ਇਨਸੂਲਿਨ ਆ, ਜਿਹੜੀ 24 ਘੰਟੇ ਤੁਹਾਡੀ ਬੋਡੀ ਦੇ ਵਿੱਚ ਕੰਮ ਕਰਨਾ, ਜਿਹੜੀ ਦੂਸਰੀ ਇਨਸੂਲਿਨ ਹੁੰਦੀ ਆ ਉਹਨੂੰ ਰੈਪਿਡ ਐਕਟਿੰਗ ਇਨਸੂਲਿਨ ਕਿਹਾ ਜਾਂਦਾ, ਜਿਹੜੀ ਕਿ ਤੁਸੀਂ ਖਾਣੇ ਵਾਸਤੇ ਲੈਂਦੇ ਹੋ। ਕਿਹੜੇ ਖਾਣੇ ਵਾਸਤੇ? ਜਿਹੜੇ ਖਾਣੇ ਨੂੰ ਆਪਾਂ ਕਾਰਬੋਹਾਈਡਰੇਟ ਕਹਿੰਦੇ ਹਾਂ। ਕਾਰਬੋਹਾਈਡਰੇਟ ਕਿਹੜੇ ਖਾਣੇ ਨੇ ਮੈਂ ਬਰੀਫਲੀ ਤੁਹਾਡੇ ਨਾਲ ਡਿਸਕਸ ਕਰ ਲੈਂਦੀ ਹੈਗੀ ਕਿ ਕੋਈ ਵੀ ਚੀਜ਼ ਜਿਹੜੀ ਆਟੇ 'ਤੇ ਅਨਾਜ ਦੀ ਬਣੀ ਆ, ਰੋਟੀ, ਰਾਈਸ, ਸੀਰੀਅਲ, ਪਾਸਤਾ, ਨੂਡਲਸ, ਫਰੂਟ, ਜੂਸ, ਮਿਲਕ, ਯੋਗਰਟ ਜਾਂ ਫਿਰ ਸਮੋਸੇ, ਪਕੌੜੇ, ਇਸ ਤਰ੍ਹਾਂ ਦੀਆਂ ਚੀਜ਼ਾਂ, ਇਹ ਕਾਰਬੋਹਾਈਡਰੇਟ ਨੇ। ਜਦੋਂ ਆਪਾਂ ਖਾਂਦੇ ਹੈਗੇ ਹਾਂ ਇਹ ਆਪਣੀ ਬੋਡੀ ਵਿੱਚ ਜਾ ਕੇ ਸ਼ੂਗਰ ਵਿੱਚ ਤਬਦੀਲ ਹੁੰਦੇ ਆ। ਆਪਾਂ ਰੈਪਿਡ ਐਕਟਿੰਗ ਇਨਸੂਲਿਨ ਲਗਾਉਂਦੇ ਹੈਗੇ ਹਾਂ ਇਸ ਸ਼ੂਗਰ ਜਿਹੜੀ ਖਾਣੇ ਤੋਂ ਆ ਰਹੀ ਹੈ ਉਸਨੂੰ ਰੈਗੂਲੇਟ ਕਰਨ ਵਾਸਤੇ। ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਖਾਣੇ ਵਾਲੀ ਇਨਸੂਲਿਨ ਆਪਾਂ ਅਕੋਰਡਿੰਗ ਟੂ ਕਾਰਬੋਹਾਈਡਰੇਟ ਲਈਏ, ਇਹਨਾਂ ਖਾਣਿਆਂ ਦੇ ਨੂੰ ਆਪਣਾ ਦੇਖ ਕੇ ਲਈਏ। ਕਈ ਵਾਰ ਹੁੰਦਾ ਕਿ ਆਪਾਂ ਕਾਰਬੋਹਾਈਡਰੇਟ ਨਹੀਂ ਖਾਂਦੇ, ਇਨਸੂਲਿਨ ਲਗਾ ਲੈਂਦੇ ਹਾਂ, ਖਾਣੇ ਵਾਲੀ ਇਨਸੂਲਿਨ ਲਗਾ ਲੈਂਦੇ ਹਾਂ, ਤਾਂ ਫਿਰ ਆਪਣੀ ਸ਼ੂਗਰ ਜਿਹੜੀ ਆ ਉਹ ਲੋਅ ਹੋ ਜਾਂਦੀ ਆ। ਜਾਂ ਫਿਰ ਮੈਂ ਦੇਖਿਆ ਹੈਗਾ ਕਿ ਪਾਰਟੀ 'ਤੇ ਜਾਣ ਤੋਂ ਪਹਿਲਾਂ ਆਪਾਂ ਘਰੋਂ ਇਨਸੂਲਿਨ ਲਗਾ ਲੈਂਦੇ ਹਾਂ। ਰੈਪਿਡ ਐਕਟਿੰਗ ਇਨਸੂਲਿਨ ਆਪਾਂ ਹਮੇਸ਼ਾ ਆਪਣਾ ਖਾਣਾ ਸਾਹਮਣੇ ਹੋਵੇ ਫਿਰ ਉਦੋਂ ਲਗਾਉਣੀ ਹੈਗੀ ਆ। ਐਵੇਂ ਨਹੀਂ ਹੈਗਾ ਕਿ ਤੁਸੀਂ 1/2 hour ਜਾਂ 1 ਘੰਟਾ ਪਹਿਲਾਂ ਲਗਾ ਲਓ। ਨੋ, ਇਹ ਇਨਸੂਲਿਨ ਜਿਹੜੀ ਆ ਰੈਪਿਡ ਐਕਟਿੰਗ ਇਨਸੂਲਿਨ ਹੈਗੀਆਂ ਨੇ ਉਹ ਵਿਦਇਨ 15 minutes ਤੁਹਾਡੀ ਬੋਡੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਹੈਗੀਆਂ ਨੇ। ਸੋ ਮਤਲਬ ਕਿ ਲੋਅ ਬਲੱਡ ਸ਼ੂਗਰ
ਹੋਣ ਦੇ ਜਿਹੜੇ ਚਾਂਸ ਨੂੰ ਤੁਸੀਂ ਬਹੁਤ ਜ਼ਿਆਦਾ ਘੱਟ ਕਰ ਸਕਦੇ ਹੋ ਬਾਈ ਮੇਕਿੰਗ ਸ਼ੋਰ ਕਿ ਤੁਸੀਂ ਆਪਣਾ ਖਾਣਾ ਟਾਈਮ ਸਿਰ ਖਾਵੋ ਅਤੇ ਜਿਹੜੀ ਰੈਪਿਡ ਐਕਟਿੰਗ ਇਨਸੂਲਿਨ ਹੈਗੀ ਆ ਉਸ ਨੂੰ ਅਕੋਰਡਿੰਗ ਟੂ ਦਾ ਅਮਾਊਂਟ ਆਫ ਕਾਰਬੋਹਾਈਡਰੇਟ ਨਾਲ ਐਡਜਸਟ ਕਰਕੇ ਲਗਾਵੋ ਤੁਸੀਂ ਇਸ ਵਾਸਤੇ ਹੋਰ ਅਗਰ ਹੈਲਪ ਚਾਹੀਦੀ ਹੈਗੀ ਆਪਣੇ ਡਾਕਟਰ ਨਾਲ ਡਿਸਕਸ ਕਰੋ ਆਪਣੇ ਡਾਇਬੀਟੀਜ਼ ਐਜੂਕੇਟਰ ਨਾਲ ਡਿਸਕਸ ਕਰ ਸਕਦੇ ਹੈਗੇ ਹੋ ਮਤਲਬ ਕਿ ਇਨਸੂਲਿਨ ਲੈਣਾ ਐਵੇਂ ਨਹੀਂ ਹੈਗਾ ਕਿ ਲੋਅ ਬਲੱਡ ਸ਼ੂਗਰ ਹੋਏਗੀ ਹੀ देर इज़ अ लॉट ऑफ थिंग्स कि जिहड़ियां तुसी कर सकदे हैगे हो बाय जस्ट अंडरस्टैंडिंग कि इंसुलिन तुहाडी बॉडी दे विच कम किवें करदी हैगी आ ते मतलब कि फिर लो होण जिहड़ी ब्लड शुगर लो होण दा जिहड़ा चांस हैगा वह बहुत ज़्यादा घट जाता हैगा वा सो असीं जिवें हुण डॉक्टर बजाज ने गल की हैगी कि जिहड़ी इंसुलिन जो 100 साल पहला डिस्कवर हुई सी उस दे विच इंप्रूवमेंट्स हुई ने ते नाल दी नाल डायबिटीज़ मैनेजमेंट मतलब कि ईवन इंजैक्शन मतलब कि उन्हां दा मतलब कि रूप बिल्कुल चेंज हो चुकिया हैगा वा नीडल्स चेंज हो चुकियां हैगियां ने मतलब कि जिस तरह आपां बॉडी नूं इंसुलिन दिंदे हैगे आ वह चेंज हो चुका वा ते ਟਾਈਪ 1 ਜਾਂ ਈਵਨ ਟਾਈਪ 2 ਲੋਕਾਂ ਦੀ ਹੋਰ ਹੈਲਪ ਕਰਨ ਵਾਸਤੇ ਇਨਸੂਲਿਨ ਪੰਪ ਦੀ ਡਿਸਕਵਰੀ ਹੋਈ ਹੈ ਜਿਹੜੇ ਕਿ ਸਪੈਸ਼ਲੀ ਟਾਈਪ 1 ਡਾਇਬੀਟੀਜ਼ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈਗਾ ਵਾ ਮਤਲਬ ਕਿ ਟਰਾਈ ਕਰਦਾ ਕਿ ਜਿਵੇਂ ਆਪਣਾ ਖੁਦ ਦਾ ਪੈਂਕਰੀਅਸ ਆਪਾਂ ਨੂੰ ਇਨਸੂਲਿਨ ਦਿੰਦਾ ਹੈਗਾ ਕਿ ਇਹ ਆਪਾਂ ਨੂੰ ਉਵੇਂ ਇਨਸੂਲਿਨ ਦੇਵੇ ਬਟ ਅਗੇਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਨਸੂਲਿਨ ਪੰਪ ਲਗਾ ਲਿਆ ਹੈਗਾ ਤਾਂ ਮਤਲਬ ਕਿ ਤੁਹਾਨੂੰ ਸਹੀ ਖਾਣਾ ਖਾਣ ਦੀ ਜ਼ਰੂਰਤ ਹੈ ਨਹੀਂ ਗੀ ਐਕਸਰਸਾਈਜ਼ ਕਰਨ ਦੀ ਜ਼ਰੂਰਤ ਹੈਗੀ ਹੈ ਨਹੀਂ ਗੀ ਨੋ ਯੂ ਸਟਿਲ ਹੈਵ ਟੂ ਈਟ ਹੈਲਦੀ ਐਂਡ ਐਕਸਰਸਾਈਜ਼ ਐਂਡ ਆਲਸੋ ਇਨਸੂਲਿਨ ਪੰਪ 'ਤੇ ਜਾਣ ਵਾਸਤੇ ਕਈ ਰਿਕੁਆਇਰਮੈਂਟਸ ਹੁੰਦੀਆਂ ਨੇ ਜਿਹੜੀਆਂ ਕਿ ਤੁਹਾਨੂੰ ਮੀਟ ਕਰਨੀਆਂ ਪੈਂਦੀਆਂ ਹੈਗੀਆਂ ਨੇ ਸੋ ਡਾਕਟਰ ਬਜਾਜ ਆਈ ਵਿਲ ਲੈਟ ਯੂ ਐਕਸਪਲੇਨ ਮੋਰ ਅਬਾਊਟ ਇਨਸੂਲਿਨ ਪੰਪ ਜੀ ਬਿਲਕੁਲ ਸੋ ਇਨਸੂਲਿਨ ਪੰਪ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕੰਪਿਊਟਰ ਹੈਗਾ ਛੋਟਾ ਜਿਹਾ ਜਿਹੜਾ ਆਪਾਂ ਲਗਾ ਸਕਦੇ ਹੈਗੇ ਹਾਂ ਆਪਣੀ ਬੈਲਟ 'ਤੇ ਲਗਾ ਸਕਦੇ ਹਾਂ ਆਪਣੇ ਕੱਪੜਿਆਂ 'ਤੇ ਲਗਾ ਸਕਦੇ ਹੈਗੇ ਹਾਂ ਜਾਂ ਫਿਰ ਕਈ ਵਾਰੀ ਅੱਜ ਕੱਲ੍ਹ ਟਿਊਬ ਤੋਂ ਬਿਨਾਂ ਵੀ ਪੰਪ ਆਉਂਦੇ ਹੈਗੇ ਨੇ ਜਿਹੜੇ ਸਿੱਧਾ ਵੀ ਲਗਾ ਸਕਦੇ ਹੈਗੇ ਹਾਂ ਜਿੱਥੇ ਵੀ ਆਪਾਂ ਇਨਸੂਲਿਨ ਦੇਣਾ ਹੈਗਾ ਇਹ ਜਿਹੜੇ ਪੰਪ ਹੈਗੇ ਨੇ ਉਹ ਹੌਲੀ ਹੌਲੀ ਇਨਸੂਲਿਨ ਦਿੰਦੇ ਰਹਿੰਦੇ ਨੇ ਜਿਵੇਂ ਆਪਣਾ ਪੈਂਕਰੀਆਸ ਦਿੰਦਾ ਰਹਿੰਦਾ ਹੈਗਾ ਉਵੇਂ ਹੌਲੀ ਹੌਲੀ ਆਪਣੀ ਇਨਸੂਲਿਨ ਦਿੰਦੇ ਰਹਿੰਦੇ ਹੈਗੇ ਨੇ ਅਤੇ ਫਿਰ ਜਦੋਂ ਤੁਸੀਂ ਖਾਣਾ ਖਾਣ ਬਹਿੰਦੇ ਹੈਗੇ ਹੋ ਤਾਂ ਇੱਕ ਤਰ੍ਹਾਂ ਨਾਲ ਕੰਪਿਊਟਰ ਜਿਹੜਾ ਹੁੰਦਾ ਹੈਗਾ ਉਹਨੂੰ ਤੁਸੀਂ ਦੱਸ ਦਿਓ ਕਿ ਕਿੰਨਾ ਖਾਣਾ ਖਾ ਰਹੇ ਹੈਗੇ ਹੋ ਤੁਹਾਡੀ ਸ਼ੂਗਰ ਕਿੰਨੀ ਹੈਗੀ ਹੈ ਉਸ ਹਿਸਾਬ ਨਾਲ ਫਿਰ ਉਹਦੇ ਵਿੱਚ ਜਿਹੜਾ ਐਲਗੋਰਿਦਮ ਹੁੰਦਾ ਜਿਹੜਾ ਡੇਟਾ ਉਹਦੇ ਵਿੱਚ ਫੀਡ ਹੁੰਦਾ ਉਹਦੇ ਹਿਸਾਬ ਨਾਲ ਉਹ ਫਿਰ ਇਨਸੂਲਿਨ ਦੀ ਡੋਜ਼ ਬਣਾ ਕੇ ਖਾਣੇ ਦੇ ਹਿਸਾਬ ਨਾਲ ਉਹ ਖਾਣੇ ਦੀ ਡੋਜ਼ ਵੀ ਦੇ ਦਿੰਦਾ ਹੈਗਾ ਨਾ ਹੁਣ ਤੱਕ ਜਿਹੜੇ ਆ ਇਨਸੂਲਿਨ ਪੰਪ ਹੈਗੇ ਸੀਗੇ ਉਹ ਸਾਰੇ ਪੇਸ਼ੈਂਟ 'ਤੇ ਹੀ ਡਿਪੈਂਡ ਹੈਗੇ ਸੀਗੇ ਵੀ ਤੁਸੀਂ ਹੀ ਆਪਣੀ ਚੇਂਜ ਕਰਨੀ ਹੈ ਭਾਵੇਂ ਆਪਾਂ ਲੌਂਗ ਐਕਟਿੰਗ ਇਨਸੂਲਿਨ ਦੀ ਗੱਲ ਕਰੀਏ ਭਾਵੇਂ ਆਪਾਂ ਖਾਣੇ ਦੇ ਨਾਲ ਦੀ ਇਨਸੂਲਿਨ ਦੀ ਗੱਲ ਕਰੀਏ ਆਪੇ ਹੀ ਚੇਂਜ ਕਰਨੀ ਹੈ ਡਾਇਬੀਟੀਜ਼ ਐਜੂਕੇਟਰ ਦੇ ਨਾਲ ਡਾਕਟਰ ਦੇ ਨਾਲ ਅਤੇ ਪੇਸ਼ੈਂਟ ਨੂੰ ਇਕੱਠੇ ਮਿਲ ਕੇ ਚੇਂਜ ਕਰਨੀ ਹੁੰਦੀ ਸੀਗੀ ਪਰ ਹੁਣ ਜਿਹੜਾ ਇੱਕ ਸਿਸਟਮ ਆਇਆ ਹੈਗਾ ਹੁਣੇ ਹੈਲਥ ਕੈਨੇਡਾ ਨੇ ਅਪਰੂਵ ਕੀਤਾ ਹੈਗਾ ਅਕਤੂਬਰ ਦੇ ਮਹੀਨੇ ਵਿੱਚ ਪਿਛਲੇ ਮਹੀਨੇ ਅਪਰੂਵ ਕੀਤਾ ਹੈਗਾ ਹਾਲੇ ਇਹ ਪੰਪ ਆਉਣੇ ਸ਼ੁਰੂ ਨਹੀਂ ਹੋਏ ਹਾਲੇ ਕੈਨੇਡਾ ਵਿੱਚ ਮਿਲਣੇ ਸ਼ੁਰੂ ਨਹੀਂ ਹੋਏ ਪਰ ਅਗਲੇ 1-2 ਮਹੀਨਿਆਂ ਵਿੱਚ ਮਿਲਣੇ ਸ਼ੁਰੂ ਹੋ ਜਾਣਗੇ ਜਿਹਨੂੰ ਆਪਾਂ ਕਹਿੰਦੇ ਹਾਂ ਆਰਟੀਫਿਸ਼ਲ ਪੈਨਕ੍ਰੀਆਸ ਜਾਂ ਫਿਰ ਪੈਨਕ੍ਰੀਆਸ ਜਿਹੜਾ ਆਪਣਾ ਕੰਮ ਨਹੀਂ ਕਰਦਾ ਉਹ ਆਪਾਂ ਇੱਕ ਤਰ੍ਹਾਂ ਨਾਲ ਟੈਕਨੋਲੋਜੀ ਨਾਲ ਬਣਾ ਲਿਆ ਹੈਗਾ ਦੋ ਇਹਦੇ 'ਚ ਚੀਜ਼ਾਂ ਹੈਗੀਆਂ ਨੇ ਜਿਹੜੀ ਤੁਸੀਂ ਡਾਇਗਰਾਮ ਵੀ ਦੇਖ ਰਹੇ ਹੈਗੇ ਹੋ ਇੱਕ ਹੈਗਾ ਕਿ ਸੈਂਸਰ ਹੈਗਾ ਸੈਂਸਰ ਕੀ ਕਰਦਾ ਉਹ ਸ਼ੂਗਰ ਨੂੰ ਟੈਸਟ ਕਰਦਾ ਰਹਿੰਦਾ ਮਿਨਟ ਮਿਨਟ ਟੈਸਟ ਕਰਦਾ ਰਹਿੰਦਾ ਹੈਗਾ ਅਤੇ ਉਹ ਜਿਹੜੀ ਸਿਗਨਲ ਹੁੰਦੀ ਹੈ ਸ਼ੂਗਰ ਟੈਸਟ ਦੀ ਉਹ ਦੱਸਦਾ ਹੈਗਾ ਮਿਨਟ ਟੂ ਮਿਨਟ ਫਿਰ ਆਪਣੇ ਪੰਪ ਨੂੰ ਦੱਸਦਾ ਰਹਿੰਦਾ ਹੈਗਾ ਅਤੇ ਪੰਪ ਨੂੰ ਦੱਸਦਾ ਹੈ ਕਿ ਬਈ ਪੰਪ ਨੂੰ ਫਿਰ ਉਹਦੇ ਵਿੱਚ ਜਿਹੜਾ ਐਲਗੋਰਿਥਮ ਹੁੰਦਾ ਉਹ ਫਿਰ ਕਿਕ ਇਨ ਹੋ ਜਾਂਦਾ ਹੈਗਾ ਅਤੇ ਕਹਿੰਦਾ ਹੈ ਕਿ ਮੈਂ ਇਨਸੂਲਿਨ ਵਧਾਉਣੀ ਹੈ ਕਿ ਘਟਾਉਣੀ ਹੈ ਜਿਵੇਂ ਆਪਣਾ ਪੈਨਕ੍ਰੀਅਸ ਕੰਮ ਕਰਦਾ ਉਵੇਂ ਹੀ ਇਹ ਪੰਪ ਜਿਹੜਾ ਹੈਗਾ ਫਿਰ ਕੰਮ ਕਰਨਾ ਸ਼ੁਰੂ ਹੋ ਜਾਂਦਾ ਅਤੇ ਇਹਦੇ ਨਾਲ ਜਿਹੜੀ ਆਪਣੀ ਬਿਨਾਂ ਖਾਧੇ ਦੀ ਸ਼ੂਗਰ ਜਿਹੜੀ ਹੈਗੀ ਆ ਉਹ ਬਹੁਤ ਵਧੀਆ ਕੰਟਰੋਲ ਇੱਕ ਤਰ੍ਹਾਂ ਨਾਲ ਰਹਿ ਸਕਦੀ ਹੈਗੀ 5-6-7 ਹਮੇਸ਼ਾ ਵਾਸਤੇ ਰਹਿ ਸਕਦੀ ਹੈਗੀ ਆਪੇ ਹੀ ਮੀਟਰ ਵੀ ਚੈੱਕ ਕਰਦਾ ਰਹਿੰਦਾ ਹੈ ਅਤੇ ਪੰਪ ਵੀ ਇਨਸੂਲਿਨ ਦਿੰਦਾ ਰਹਿੰਦਾ ਹੈਗਾ ਅਤੇ ਉਹ ਵਧੀਆ ਇੱਕਦਮ ਕੰਟਰੋਲ ਕਰ ਸਕਦੇ ਹੈਗੇ ਨੇ ਪਰ ਇਸ ਪੰਪ ਵਿੱਚ ਵੀ ਐਵੇਂ ਦਾ ਨਹੀਂ ਹੈਗਾ ਕਿ ਵੀ ਜਦੋਂ ਆਪਾਂ ਖਾਣਾ ਖਾਂਦੇ ਹੈਗੇ ਹਾਂ ਤਾਂ ਆਪੇ ਹੀ ਪਤਾ ਲੱਗ ਜਾਵੇ ਉਹਨੂੰ ਕਿ ਕਿੰਨਾ ਖਾਣਾ ਖਾਧਾ ਹੈਗਾ ਅਤੇ ਕਿੰਨੀ ਇਨਸੂਲਿਨ ਦੇਣੀ ਹੈਗੀ ਆ ਹਾਲੇ ਤੱਕ ਐਵੇਂ ਦੀ ਟੈਕਨੋਲੋਜੀ ਨਹੀਂ ਆਈ ਹੈਗੀ ਆ ਸੋ ਆਪਾਂ ਜਦੋਂ ਖਾਣਾ ਖਾਂਦੇ ਹੈਗੇ ਹਾਂ ਇਸ ਨਿਊ ਟੈਕਨੋਲੋਜੀ ਵਿੱਚ ਵੀ ਸਾਨੂੰ ਪਤਾ ਕਰਨਾ ਪਏਗਾ ਕਿ ਕਿੰਨੇ ਕਾਰਬੋਹਾਈਡਰੇਟ ਖਾ ਰਹੇ ਹੈਗੇ ਹਾਂ ਜਿਵੇਂ ਗਗਨ ਨੇ ਦੱਸਿਆ ਹੈਗਾ ਕਿ ਕਿੰਨੇ ਉਹੋ ਜਿਹੀਆਂ ਚੀਜ਼ਾਂ ਖਾ ਰਹੇ ਹਾਂ ਜਿਨ੍ਹਾਂ ਨਾਲ ਸ਼ੂਗਰ ਵਧਣੀ ਹੈਗੀ ਆ ਅਤੇ ਉਹ ਫਿਰ ਫੀਡ ਕਰਕੇ ਉਹ ਫਿਰ ਇਨਸੂਲਿਨ ਆਪੇ ਹੀ ਦੇਣਾ ਪੈਣਾ ਹੈਗਾ ਸੋ ਇਹ ਟੈਕਨੋਲੋਜੀ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਨਾਲ ਨਵੀਂ ਆਈ ਹੈਗੀ ਆ ਅਤੇ ਮੈਂ ਵੀ ਇੱਕ ਵੀਡੀਓ ਦਿਖਾਵਾਂਗਾ ਮੈਂ ਇੱਥੇ ਵੀਡੀਓ ਜਿਹੜਾ ਹੈਗਾ ਹੁਣੇ ਮੈਂ ਪਿਛਲੇ ਹਫ਼ਤੇ ਇਸ ਨਵੀਂ ਟੈਕਨੋਲੋਜੀ ਦੀ ਗੱਲ ਕਰ ਰਿਹਾ ਸੀਗਾ ਮੇਰੇ ਇੱਕ ਪੇਸ਼ੈਂਟ ਹੈਗੇ ਨੇ ਲੀਆਨ
ਜਿਨ੍ਹਾਂ ਨੂੰ ਟਾਈਪ 1 ਡਾਇਬੀਟੀਜ਼ 50 ਸਾਲ ਤੋਂ ਵੀ ਜ਼ਿਆਦਾ ਤੋਂ ਹੈਗੀ ਆ, ਬਲਕਿ 2013 ਵਿੱਚ ਅਸੀਂ ਸਟੋਪ ਡਾਇਬੀਟੀਜ਼ ਫਾਊਂਡੇਸ਼ਨ ਦੇ ਵੱਲੋਂ ਜਿਹੜਾ ਇੱਕ ਇਵੈਂਟ ਕੀਤਾ ਸੀਗਾ, 50 ਸਾਲ ਜਿਨ੍ਹਾਂ ਨੂੰ ਡਾਇਬੀਟੀਜ਼ ਹੈਗੀ ਹੈ ਅਤੇ ਜਿੰਦੇ ਹੈਗੇ ਨੇ ਅਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਸੀਗਾ, ਅਵਾਰਡ ਦਿੱਤੇ ਸੀਗੇ, ਅਤੇ ਲੀਆਨ ਵੀ ਉਹਨਾਂ ਵਿੱਚ ਸ਼ਾਮਿਲ ਹੈਗੇ ਸੀਗੇ ਇੱਥੇ ਬਰੈਂਪਟਨ ਜਿਹੜਾ ਇਵੈਂਟ ਹੋਇਆ ਸੀਗਾ। ਸੋ ਲੀਆਨ ਨੂੰ ਮੈਂ ਪਿਛਲੇ ਹਫ਼ਤੇ ਮੈਂ ਗੱਲ ਕਰ ਰਿਹਾ ਸੀਗਾ ਵੀ ਉਹਦਾ ਰਿਐਕਸ਼ਨ ਕੀ ਹੈਗਾ ਜਦੋਂ ਉਹਨੂੰ ਪਤਾ ਲੱਗਿਆ ਕਿ ਪਹਿਲਾਂ ਉਹ ਤਾਂ ਇਨਸੁਲਿਨ ਵੱਡੀਆਂ ਵੱਡੀਆਂ ਸਿਰਿੰਜ ਬੋਇਲ ਕਰਕੇ ਲਗਾਉਂਦੀ ਹੁੰਦੀ ਸੀ, ਫਿਰ ਇਨਸੁਲਿਨ ਪੈਨ ਹੋਏ, ਛੋਟੀ ਜਿਹੀ ਸੂਈ ਹੋ ਗਈ, ਫਿਰ ਹੁਣ ਇਨਸੁਲਿਨ ਪੰਪ ਹੈਗੇ ਨੇ। ਪਰ ਹੁਣ ਜਿਹੜਾ ਨਵਾਂ ਆ ਰਿਹਾ ਵੀ ਉਹਨਾਂ ਨੂੰ ਸ਼ੂਗਰ ਜਿਹੜੀ ਹੈਗੀ ਹੈ ਮਾਪ ਕੇ ਉਸ ਹਿਸਾਬ ਨਾਲ ਚੇਂਜ ਕਰਨ ਦੀ ਵੀ ਲੋੜ ਨਹੀਂ ਹੈਗੀ, ਇੱਕ ਤਰ੍ਹਾਂ ਨਾਲ ਆਰਟੀਫਿਸ਼ਲ ਪੈਨਕ੍ਰੀਅਸ ਆ ਰਿਹਾ। ਅਤੇ ਫਿਰ ਉਹਨਾਂ ਦਾ ਕੀ ਰਿਐਕਸ਼ਨ ਹੈਗਾ ਸੀਗਾ ਅਸੀਂ ਦੇਖਦੇ ਹੈਗੇ ਹਾਂ ਇਸ ਵੀਡੀਓ ਵਿੱਚ। That's just incredible. That's just out of this world when I think back to when I started this 50 years ago. I never ever imagined that I would even be here this long, let alone have something that's that automated. That would be wonderful. But see how long until I can get it. That'd be great. Yes. Leanne, what do you think about this artificial pancreas? That's just... ਸੋ ਇਹ ਆਪਾਂ ਦੇਖਿਆ ਲੀਆਨ ਦਾ ਜਿਹੜਾ ਰਿਐਕਸ਼ਨ ਹੈਗਾ ਸੀਗਾ ਇੱਕ ਤਰ੍ਹਾਂ ਨਾਲ, ਕਿ ਬਈ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਨਵੀਂ ਟੈਕਨੋਲੋਜੀ ਆ ਰਹੀ ਹੈਗੀ ਆ, ਅਤੇ ਉਹ ਬਹੁਤ ਹੀ ਇੱਕ ਤਰ੍ਹਾਂ ਨਾਲ ਉਹਨਾਂ ਨੇ 50 ਸਾਲ ਜੀਏ ਨੇ ਡਾਇਬੀਟੀਜ਼ ਦੇ। ਜਿਹੜੀ ਆਪਾਂ ਹਿਸਟਰੀ ਦੀ ਗੱਲ ਕਰ ਰਹੇ ਹਾਂ, ਇਨਸੁਲਿਨ ਦੀ ਇਜਾਦ ਤੋਂ ਗੱਲ ਕਰ ਰਹੇ, 97 ਈਅਰਸ ਦੀ, ਉਹ ਆਲਮੋਸਟ ਉਹਨਾਂ ਨੇ ਦੇਖੀ ਹੈਗੀ ਆ। ਜਦੋਂ ਪੋਰਕ ਅਤੇ ਬੀਫ ਇਨਸੁਲਿਨ ਆਉਂਦਾ ਹੁੰਦਾ ਸੀਗਾ, ਫਿਰ ਇਨਸੁਲਿਨ ਵਧੀਆ ਆਏ ਹੈਗੇ ਨੇ, ਉਹ ਸਾਰਾ ਕੁਝ ਉਹਨਾਂ ਨੇ ਦੇਖਿਆ ਹੈਗਾ। ਤਾਂ ਇਨਸੁਲਿਨ ਪੰਪ ਦੀ ਗੱਲ ਕਰ ਰਿਹਾ ਮੈਂ, ਇੱਥੇ ਇਹ ਵੀ ਕਹਿਣਾ ਚਾਹਾਂਗਾ ਵੀ ਟਾਈਪ 1 ਡਾਇਬੀਟੀਜ਼ ਵਾਸਤੇ ਇਹ ਪੰਪ ਯੂਜ਼ ਕਰਦੇ ਹੈਗੇ ਹਾਂ। ਟਾਈਪ 2 ਡਾਇਬੀਟੀਜ਼ ਜਿਹੜੀ 95% ਲੋਕਾਂ ਨੂੰ ਹੈਗੀ ਹੈ, ਉਹਦੇ ਵਿੱਚ ਇੱਕ ਤਾਂ ਕਵਰੇਜ ਨਹੀਂ ਹੈਗੀ, ਗਵਰਨਮੈਂਟ ਕਵਰ ਨਹੀਂ ਕਰਦੀ ਹੈਗੀ ਹੈ, ਅਤੇ ਦੂਸਰਾ ਬਹੁਤ ਹੀ ਕੰਪਲੀਕੇਟਡ ਜਿਹਾ ਇੱਕ ਤਰ੍ਹਾਂ ਨਾਲ ਕੰਪਿਊਟਰ ਸਿਸਟਮ ਹੈਗਾ, ਅਤੇ ਬਹੁਤ ਹੀ ਇੱਕ ਤਰ੍ਹਾਂ ਨਾਲ ਸਿੱਖਣਾ ਜਿਹੜਾ ਹੁੰਦਾ ਹੈਗਾ ਉਹ ਬਹੁਤ ਔਖਾ ਹੋ ਜਾਂਦਾ ਹੈ ਕਈ ਬਹੁਤ ਲੋਕਾਂ ਵਾਸਤੇ। ਅਤੇ ਇਸ ਲਈ ਟਾਈਪ 2 ਵਿੱਚ ਅਸੀਂ ਇਹ ਇਨਸੁਲਿਨ ਪੰਪ ਨਹੀਂ ਯੂਜ਼ ਕਰਦੇ ਹੈਗੇ, ਪਰ ਇਨਸੁਲਿਨ ਪੰਪ ਜਿਹੜੇ ਨੇ ਇੱਕ ਤਰ੍ਹਾਂ ਨਾਲ ਟਾਈਪ 1 ਡਾਇਬੀਟੀਜ਼ ਵਾਸਤੇ ਕਾਫੀ ਫਾਇਦੇਮੰਦ ਹੋ ਸਕਦੇ ਨੇ, ਸਪੈਸ਼ਲੀ ਜਿਹੜੇ ਬੱਚੇ ਜਿਨ੍ਹਾਂ ਨੂੰ 4-4, 5-5 ਇੰਜੈਕਸ਼ਨ ਇਨਸੁਲਿਨ ਦੇ ਸ਼ੁਰੂਆਤ ਤੋਂ ਹੀ ਲਗਾਉਣੇ ਪੈਂਦੇ ਨੇ, ਉਹਨਾਂ ਨੂੰ ਕਾਫੀ ਫਾਇਦੇਮੰਦ ਹੋ ਸਕਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਕਾਫੀ ਫਾਇਦੇਮੰਦ ਹੋ ਸਕਦੇ ਨੇ, ਕਿਉਂਕਿ ਬੱਚਿਆਂ ਦੀ ਸ਼ੂਗਰ ਜਦੋਂ ਲੋਅ ਹੋ ਜਾਵੇ, ਹਾਈ ਹੋ ਜਾਵੇ, ਤਾਂ ਸਾਰਾ ਦਿਨ ਪੇਰੈਂਟਸ ਜਿਹੜੇ ਨੇ ਪਰੇਸ਼ਾਨ ਰਹਿੰਦੇ ਨੇ, ਅਤੇ ਇੱਕ ਤਰ੍ਹਾਂ ਨਾਲ ਟੈਕਨੋਲੋਜੀ ਉਹਨਾਂ ਵਾਸਤੇ ਬਣਾਈ ਹੈਗੀ ਆ। ਜਿਹੜੇ ਟਾਈਪ 2 ਹੈਗੇ ਨੇ ਉਹਨਾਂ ਵਾਸਤੇ ਵੀ ਕਾਫੀ ਕੁਝ ਨਵਾਂ ਆ ਰਿਹਾ ਹੈਗਾ, ਟੈਕਨੋਲੋਜੀ ਜਿਹੜੀ ਹੈਗੀ ਹੈ ਵੱਧ ਰਹੀ ਹੈਗੀ ਹੈ। ਹੁਣ ਕੁਝ ਐਵੇਂ ਦੇ ਇੰਜੈਕਸ਼ਨ ਆਏ ਹੈਗੇ ਨੇ ਜਿਨ੍ਹਾਂ ਵਿੱਚ ਸਿਰਫ ਇਨਸੁਲਿਨ ਹਾਰਮੋਨ ਨਹੀਂ ਹੈਗਾ, ਇੱਕੋ ਇੰਜੈਕਸ਼ਨ ਵਿੱਚ ਹੀ ਦੂਸਰਾ ਹਾਰਮੋਨ ਵੀ ਹੈਗਾ ਜਿਹਦੇ ਨਾਲ ਵੇਟ ਵੀ ਨਹੀਂ ਵੱਧਦਾ। ਮੈਂ ਜਿਵੇਂ ਕਿਹਾ ਹੈਗਾ ਕਿ ਇਨਸੁਲਿਨ ਦੇ ਨਾਲ ਵੇਟ ਵੱਧ ਸਕਦਾ ਹੈਗਾ, ਪਰ ਦੂਸਰਾ ਹਾਰਮੋਨ ਫਿਰ ਵੇਟ ਵੀ ਨਹੀਂ ਵਧਣ ਦਿੰਦਾ, ਅਤੇ ਲੋਅ ਸ਼ੂਗਰ ਵੀ ਨਹੀਂ ਹੋਣ ਦਿੰਦਾ ਹੈਗਾ। ਇੱਕ ਤਰ੍ਹਾਂ ਨਾਲ ਕੰਬੀਨੇਸ਼ਨ ਜਿਹੜਾ ਹਾਰਮੋਨ ਹੈਗਾ ਉਵੇਂ ਦੇ ਇਨਸੁਲਿਨ ਦੇ ਹਾਰਮੋਨ ਆਏ ਨੇ। ਅਤੇ ਇਸੇ ਹਫ਼ਤੇ ਇੱਕ ਨਵੀਂ ਟਰਾਇਲ ਵੀ ਸ਼ੁਰੂ ਹੋਈ ਹੈ। ਆਪਾਂ ਕਹਿਣਾ ਕਿ ਵੀ ਟਾਈਪ 2 ਡਾਇਬੀਟੀਜ਼ ਨੂੰ ਰੋਜ਼ ਇੱਕ ਇੰਜੈਕਸ਼ਨ ਲਗਾਉਣਾ ਪੈਂਦਾ ਹੈਗਾ, ਇਸ ਹਫ਼ਤੇ ਇੱਕ ਨਵੀਂ ਟਰਾਇਲ ਸ਼ੁਰੂ ਹੋਈ ਆ, ਹਾਲੇ ਸ਼ੁਰੂ ਹੋਈ ਹੈਗੀ ਆ, ਉਹਦੇ ਵਿੱਚ ਅਸੀਂ ਟਰਾਈ ਕਰ ਰਹੇ ਹੈਗੇ ਹਾਂ ਕਿ ਹਫ਼ਤੇ ਬਾਅਦ ਇੱਕ ਇੰਜੈਕਸ਼ਨ ਲਗਾਉਣਾ ਪਵੇ, ਰੋਜ਼ ਵੀ ਨਾ ਲਗਾਉਣਾ ਪਵੇ, ਛੋਟੀ ਜਿਹੀ ਸੂਈ ਜਿਹੜੀ ਹੈਗੀ ਆ ਹਫ਼ਤੇ ਬਾਅਦ ਲਗਾਉਣੀ ਪਵੇ। ਇਹ ਟਰਾਇਲ ਹੁਣੇ ਪੂਰੇ ਵਰਲਡ ਵਿੱਚ ਸ਼ੁਰੂ ਹੋਈ ਹੈਗੀ ਆ, ਸਾਡੇ ਇੱਥੇ ਬਰੈਂਪਟਨ ਵਿੱਚ ਵੀ ਸ਼ੁਰੂ ਹੋਈ ਹੈਗੀ ਆ। ਸੋ ਬਹੁਤ ਹੀ ਐਕਸਾਈਟਿੰਗ ਹੈਗਾ ਕਿ ਵੀ ਜੇ ਲੋਕਾਂ ਨੂੰ ਕਹੀਏ ਕਿ ਵੀ ਹਫ਼ਤੇ ਵਿੱਚ ਇੱਕ ਵਾਰੀ ਲਗਾਉਣਾ ਪਏਗਾ ਇਨਸੁਲਿਨ, ਅਤੇ ਬਾਕੀ ਗੋਲੀਆਂ ਨਾਲ ਹੀ ਆਪਣਾ ਕੰਮ ਸਰ ਜਾਣਾ ਹੈਗਾ, ਤਾਂ ਬਹੁਤ ਹੀ ਮੇਰੇ ਖਿਆਲ ਇੱਕ ਤਰ੍ਹਾਂ ਨਾਲ ਉਪਲਬਧੀ ਹੋਏਗੀ। ਅਤੇ ਇਹ ਟਰਾਇਲ ਹਾਲੇ ਸ਼ੁਰੂ ਹੋਈ ਹੈਗੀ ਹੈ, ਮੇ ਬੀ 4-5 ਸਾਲਾਂ ਨੂੰ ਇਹੋ ਜਿਹੇ ਇਨਸੁਲਿਨ ਜਿਹੜੇ ਨੇ ਉਹ ਫਾਰਮੇਸੀਆਂ 'ਚ ਆਉਣਗੇ। ਹਾਲੇ ਡਿਵੈਲਪਮੈਂਟ ਵਿੱਚ ਟਾਈਮ ਲੱਗ ਜਾਂਦਾ ਹੈਗਾ, ਮੇਕ ਸ਼ੋਰ ਕਰਨ ਵਿੱਚ ਟਾਈਮ ਲੱਗ ਜਾਂਦਾ ਹੈਗਾ ਕਿ ਸੇਫ ਹੈਗਾ, ਕੰਮ ਕਰਦਾ ਹੈਗਾ। ਫਿਰ ਉਸ ਤੋਂ ਬਾਅਦ ਜਿਹੜੀ ਹੈਲਥ ਕੈਨੇਡਾ ਹੁੰਦੀ ਹੈਗੀ ਹੈ ਉਹ ਅਪਰੂਵ ਕਰਦੀ ਹੈਗੀ ਹੈ ਕਿ ਇਹਦੀ ਟਰਾਇਲ ਸਹੀ ਹੋਈ ਹੈਗੀ ਹੈ, ਅਤੇ ਫਿਰ ਮੇ ਬੀ 4-5 ਸਾਲਾਂ ਵਿੱਚ ਇਹ ਨਵੇਂ ਇਨਸੁਲਿਨ ਹਫ਼ਤੇ ਬਾਅਦ ਲਗਾਉਣ ਵਾਲੇ ਵੀ ਆ ਸਕਦੇ ਨੇ ਜੀ। ਸੋ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਜੋ ਰੀਸਰਚ ਹੈਗੀ ਆ ਉਹ ਇਜ਼ ਟਰਾਇੰਗ ਟੂ ਮੇਕ ਲਿਵਿੰਗ ਵਿਦ ਡਾਇਬੀਟੀਜ਼ ਈਜ਼ੀਅਰ। ਠੀਕ ਹੈ ਜੀ, ਮੇਰਾ ਇੱਥੇ ਇਹ ਮੈਸੇਜ ਹੈਗਾ ਕਿ ਜਿਨ੍ਹਾਂ ਨੂੰ ਹੁਣ ਡਾਇਬੀਟੀਜ਼ ਹੈਗੀ ਆ, ਤੁਸੀਂ ਪਲੀਜ਼ ਆਪਣਾ ਬੈਸਟ ਕਰੋ ਕਿ ਇਸ ਨੂੰ ਮੈਨੇਜ ਕਰਨ ਲਈ ਕਰਨ ਵਾਸਤੇ ਲਾਈਫ ਸਟਾਈਲ ਦੇ ਨਾਲ, ਅਤੇ ਨਾਲ ਦੀ ਨਾਲ ਸਹੀ ਦਵਾਈ ਲੈ ਕੇ ਵਹਿਮਾਂ ਭਰਮਾਂ ਵਿੱਚ ਨਹੀਂ ਪੈ ਕੇ ਕਿ ਆਪਾਂ ਡਿਲੇ ਕਰੀਏ ਟ੍ਰੀਟਮੈਂਟ ਅਤੇ ਫਿਰ ਆਪਾਂ ਨੂੰ ਕੰਪਲੀਕੇਸ਼ਨਸ ਹੋ ਜਾਣ। ਮਤਲਬ ਕਿ ਆਪਣੀ ਡਾਇਬੀਟੀਜ਼ ਨੂੰ ਮੈਨੇਜ ਕਰੋ ਕਿ ਜੋ ਮਤਲਬ ਰੀਸਰਚ ਨਵੀਂ ਨਵੀਂ ਡਿਸਕਵਰੀ ਕਰ ਰਹੀ ਆ ਡਾਇਬੀਟੀਜ਼ ਨੂੰ ਮੈਨੇਜ ਕਰਨਾ ਈਜ਼ੀਅਰ ਕਰ ਰਹੀ ਹੈਗੀ ਆ, ਉਸ ਟੈਕਨੋਲੋਜੀ ਦਾ, ਉਸ ਨਵੀਆਂ ਦਵਾਈਆਂ
ਇਹਦਾ ਤੁਸੀਂ ਫਾਇਦਾ ਉਠਾ ਸਕੋ ਉਹਦੇ ਲਈ ਇੰਪੋਰਟੈਂਟ ਹੈਗਾ ਆਪਣੀ ਡਾਇਬੀਟੀਜ਼ ਨੂੰ ਵੈਲ ਮੈਨੇਜ ਰੱਖਣਾ ਕੰਪਲੀਕੇਸ਼ਨਸ ਤੋਂ ਦੂਰ ਰੱਖਣਾ ਤਾਂ ਮਤਲਬ ਕਿ ਮੈਨੂੰ ਵੀ ਖੁਸ਼ੀ ਹੁੰਦੀ ਹੈਗੀ ਹੈ ਕਿ ਰਿਸਰਚ ਇੱਕ ਤੋਂ ਬਾਅਦ ਇੱਕ ਨਵੀਂ ਟੈਕਨੋਲੋਜੀ ਨਾਲ ਨਵੀਆਂ ਦਵਾਈਆਂ ਲੈ ਕੇ ਆ ਰਹੀ ਹੈਗੀ ਆ ਤਾਂ ਕਿ ਲੋਕ ਡਾਇਬਿਟੀਜ਼ ਨੂੰ ਈਜ਼ੀਲੀ ਮੈਨੇਜ ਕਰ ਸਕਣ ਡਾਕਟਰ ਬਜਾਜ ਐਨੀ ਫਾਈਨਲ ਮੈਸੇਜ ਆਈ ਥਿੰਕ ਵੀ ਆਰ ਓਵਰ ਟਾਈਮ ਜੀ ਬਿਲਕੁਲ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਆਪਣੀ ਕਮਿਊਨਿਟੀ ਵਿੱਚ ਜਿਨ੍ਹਾਂ ਨੂੰ ਡਾਇਬਿਟੀਜ਼ ਨਹੀਂ ਹੈਗੀ ਆ ਅਤੇ ਮੈਸੇਜ ਸੁਣ ਰਹੇ ਨੇ ਟੀਵੀ ਦੇਖ ਰਹੇ ਨੇ ਡਾਇਬਿਟੀਜ਼ ਤੋਂ ਪ੍ਰੀਵੈਂਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ ਹੈ ਪਹਿਲਾਂ ਹੀ ਆਪਾਂ ਬਚਾਅ ਕਰ ਲਈਏ ਅਤੇ ਸਟੋਪ ਡਾਇਬਿਟੀਜ਼ ਫਾਊਂਡੇਸ਼ਨ ਜਿਹੜੀ ਸਾਡੀ ਚੈਰੀਟੇਬਲ ਫਾਊਂਡੇਸ਼ਨ ਹੈਗੀ ਹੈ ਜਿਹਦੇ ਵਾਸਤੇ ਅਸੀਂ ਵਾਲੰਟੀਅਰ ਕਰਦੇ ਹੈਗੇ ਹਾਂ ਉਹਦਾ ਇਹੀ ਮੈਸੇਜ ਹੈਗਾ ਵੀ ਆਪਣੀ ਕਮਿਊਨਿਟੀ ਨੂੰ ਆਪਾਂ ਪਹਿਲਾਂ ਹੀ ਬਚਾ ਲਈਏ ਜੇ ਇਸ ਬਿਮਾਰੀ ਨੂੰ ਸ਼ੁਰੂ ਹੀ ਨਾ ਹੋਣ ਦੇਈਏ ਆਪਣੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਜਿਨ੍ਹਾਂ ਨੂੰ ਨਹੀਂ ਹੈਗੀ ਆਪਣੇ ਖਾਣੇ ਘਟਾਈਏ ਐਕਸਰਸਾਈਜ਼ ਜ਼ਿਆਦਾ ਵਧਾਈਏ ਤਾਂ ਕਿ ਡਾਇਬਿਟੀਜ਼ ਤੋਂ ਬਚ ਸਕੀਏ ਹਾਂਜੀ ਥੈਂਕ ਯੂ ਸੋ ਵੈਰੀ ਮੱਚ ਤੁਸੀਂ ਸਾਨੂੰ ਜੁਆਇਨ ਕੀਤਾ ਹਰ ਹਫ਼ਤੇ ਇਸੇ ਤਰ੍ਹਾਂ ਹੀ ਸਾਨੂੰ ਆਪਣਾ ਸਾਥ ਦਿੰਦੇ ਰਹੋ ਅਤੇ ਆਪਣੇ ਅੱਜ ਦਾ ਜੋ ਪ੍ਰੋਗਰਾਮ ਹੈਗਾ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹੈਗੇ ਹਾਂ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਤੁਹਾਨੂੰ ਨੈਕਸਟ ਵੀਕ ਤੁਹਾਡੇ ਨਾਲ ਇੱਕ ਹੋਰ ਹੈਲਥ ਟੋਪਿਕ ਲੈ ਕੇ ਦਿਨ ਸੋਮਵਾਰ ਨੂੰ ਸ਼ਾਮੀ 7:30 ਵਜੇ ਔਨ ਚੈਨਲ ਵਾਈ 'ਤੇ ਅਸੀਂ ਤੁਹਾਡੇ ਨਾਲ ਜੁੜਾਂਗੇ ਹੁਣ ਸਾਨੂੰ ਦਿਓ ਇਜਾਜ਼ਤ